अस्सलाम वालेकुम दोस्तों, तुसी देख रहे हो अनमोल पंजाब टीवी ते मैं तुहाडा मेज़बान मोहम्मद फैसल जोईया। दोस्तों सब तो पहले अपने चैनल नूं करो सबसक्राइब ते नाल ही बैल आइकॉन नूं दबाओ ताकि साडी हर आने वाली नई वीडियो तुहाडे तक आसानी पहुँच सके। दोस्तों असीं उम्मीद करने हां कि साडे सारे वीर भरा खैरियत नाल होणगे। जिस तरह के तुहानूं पता है अनमोल चैनल तुहाडे वास्ते हर रोज़ अनमोल ते अच्छे अच्छे जानवरां दी वीडियो लैके आंदा है, इसे तरह अज असीं अपने वीरां वास्ते एक दूजन मझ दी वीडियो लैके आए हां। मझ वल जाण तो पहले मैं एक छोटी जी गल करांगा कि कई साडे वीर ने क्यों ये गल करदे ने कि यार तुसीं जानवर की इतनी तारीफ ना करया करो, की करिए चीज़ सोहनी होवे ते मजबूर हो जांदे तारीफ करन वास्ते। लेकिन असीं मालकां नूं ये गल करांगे कि तुसीं अगर असीं चीज़ की तारीफ करने, चीज़ तुहाडी खूबसूरत है, जानवर सोहना है, असीं उहदी तारीफ करने आ, ते तुसीं फिर ये ना सोचा करो कि साडे जानवर की ये तारीफ कर रहे हैं तो पता नहीं किन्ने कोई पैसे सानूं मिल जाएंगे। ये काम बिल्कुल ना करया करो, जफ्फे ना मारिया करो, जिन्ने का तुहाडा जानवर है उन्ने पैसे मंगया करो, तो गलत गल्लां ना करया करो, सानू भी ना शर्मिंदा करया करो साडे दोस्तां अगे। तो मेरा कैमरामैन तुहानूं मझ दिखाएगा, उस तो बाद मजीद सारियां गल्लां मालक कोलों पुछांगे कि मझ पिछले सूबे किन्ना दुद्ध करदी रही है, हुण सूण च किन्ने दिन लैंदी है, किन्नी डिमांड करदे ने, इह सारियां गल्लां उहनां दी जुबानी सुणांगे, उहनां कोलों पुछांगे। कैमरामैन साहब मझ दिखाओ, बेड़े जिहड़ी मझ है जी मत्थे ते थोड़ी सफेद फुली है, पिछल जाके सिंघ मोड़ी खड़ी मझ, तकरीबन कम से कम 6 फुट लंबी ते 7 फुट 6 फुट उच्ची ते 7 फुट लंबी है मझ मेरे अंदाजे च। माशाल्लाह बहुत वड्डी मझ है, मेरा कैमरामैन तुहानूं इकाक दीआं नज़रां नाल दिखा रहा, बाकी असीं उन्हां नूं कहांगे कि मझ खोल के सानूं टोर के दिखाण। भाई जान आया जी, तसल्ली कर लईए कि मझ दे पैर च कंडा कुंडा तो नहीं वज्जिया। कैमरामैन साहब बटन भी दिखाया जे, थन थोड़ा जिहा लम्मा मझ दा, बाकी वेल बहुत है, हवाना भर रही है। ये आप मजीद मालक को पुछांगे कि किन्ने क दिन सूण च लैंदी है। इतने ला के मूंह च हाथ पा ला कैमरामैन साहब बटन दिखाया जी, बटन जी जिहड़ी के दुध वाली मझ और नीली की खास निशानी है, मेरा कैमरामैन तुहानूं दिखाएगा, यह नज़र आ रहे हैं। लै आओ भाईजान, वापस लै आओ मझ, बाकी साडे कैमरे की नज़र है जी, तुहाडे सामने जो भी है मिट्टी है सोना है साडे वीरां दे सामने। कोशिश करी दी है कि जानवर साफ सुथरा लैके आईए। पूरियां गिट गिट दियां विरलां ने थणां दे विच, मैं पहले भी गल की थी कि थान थोड़ा जिहा लंबा हैगा, विरलां बहुत सोहणियां ने। कैमरामैन साहब पूरी तसली नाल मझ दिखाओ, उस तो बाद आपां फिर मजीद सारी गल्लां मालक कोलों पुछने आ। मझ देख लीए हुण मजीद सारी गल्लां आपां मालक कोलों पुछांगे भी की कहिंदे ने अपनी जानवर अपनी मझ दे बारे, अपने जानवर दे बारे, बेसी उन्हां दी तारीफ कीती है उन्हां दे जानवर दी, ते हाथ हौला ही रखदे ने या तारीफ सुन के ते कम चुक देंदे ने। ते जनाब उन्हां नूं बुलावांगे, उन्हां दी जुबानी आपां सारा कुछ उन्हां कोल सुनने आ ते पुछने आ। आओ भाई जान इत्थे आ जाओ, अस्सलाम वालेकुम जी। वालेकुम भाई जान, की हाल ने? ठीक ठाक। की नाम है जी अपना? सद्दाम हुसैन। भाई सद्दाम हुसैन, मझ ने किनवा सुबह सुना? मझ ने दूसरा हुण सुबह सुना। दूसरा सुबह सुना? दूसरा। पक्की गल है? पक्की गल। थन लम्मे ने, सिंगा तो भी नहीं लगता कि दूसरा सुबह सुना है,
ओरिजिनल गल है कि उन्हें ओरिजिनल ओरिजिनल अपने घर की जम्पल चोटी है। अच्छा जी, दुध दे ने वावा छड़िया क्योंकि दी मां थले भी बहुत सारा दुध सगा दुध ने पीता जवान हो के फिर लगी। इनदी मां बेचती या है तो मां दी बेच बेच दीती सी। पहले सुए मज दुध किन्ना कर दी रही? मज पहले सुए 16 लीटर दो डंगा दा देंदी रही। पहले दो टाइम दा 16 लीटर कर दी। 16 लीटर कर दे। मुंह किमे हैगी चोटी? मुंह दंदी है। हुन दिखाओ खा मुंह फा खा ना भाई दिखा दे। ਦੰਦੀ ਵਾਲੇ ਨੇ ਤੋੜੀ ਨਹੀਂ ਹੈ। ਮੂੰਹ ਦੀ ਬਹੁਤ ਸੀਲ ਹੈ ਜੀ। ਹਾਂਜੀ, ਤੇ ਦੰਦੀ ਵਾਲੇ ਕੋਈ ਨਹੀਂ ਤੋੜੀ। ਹਾਂਜੀ, ਠੀਕ ਹੋ ਗਿਆ। 16 ਲੀਟਰ ਕਰਦੀ ਰਹੀ ਹੈ। ਹਾਂਜੀ, ਪਹਿਲੇ ਸੂਏ ਦੋ ਟਾਈਮ ਦਾ ਬੱਚੇ ਨੂੰ ਛੱਡ ਕੇ, ਬੱਚੇ ਨੂੰ ਦੋਸਤਾਂ ਨਾਲ ਅਗਲੇ ਛੱਡ ਕੇ 16 ਲੀਟਰ ਦੋ ਡੰਗਾਂ ਦਾ ਕਰਦੀ ਰਹੀ। ਤੇ ਹੁਣ ਸੂਣ ਚ ਕਿੰਨੇ ਕੁ ਦਿਨ ਲੈਂਦੀ ਹੈ? ਹੁਣ ਤਕਰੀਬਨ 22 ਤਰੀਕ ਨੂੰ ਇਹਦੇ ਦਿਨ ਪੂਰੇ ਹੋ ਜਾਣੇ ਆ। ਅੱਜ 15 ਤਰੀਕ ਹੈ। ਹਾਂਜੀ, 5-7 ਦਿਨ ਉੱਤੇ ਲੈ ਕੇ ਸੋਏਗੀ। ਠੀਕ ਹੋ ਗਿਆ, ਯਾਨੀ ਕਿ 12-14 ਦਿਨ ਲੈ 12-14 ਦਿਨ ਲੈ ਜਾਏਗੀ। ਦਾਦਾ ਬਹੁਤ ਵਕਣਾ ਮਾਸ਼ਾਅੱਲਾ, ਪਹਿਲਾਂ ਹੋ ਕੇ ਬਹੁਤ ਵਕੀ ਸੀ, ਹੁਣ ਤਾਂ ਉਸ ਤੋਂ ਜ਼ਿਆਦਾ ਵਕੇਗੀ, ਸਾਰ ਨਾਲ ਚੱਡਾ ਲਾਏਗੀ। ਬਟਨ ਹੀ ਦੱਸਦੇ ਪਏ ਆ ਥਣਾ ਦੇ ਵਿੱਚ ਕੋਈ ਗਿਲਟੀ ਗੁਲਟੀ ਕੋਈ ਨਿੱਕਾ ਫਾਰ ਸਾਫ ਸੁਥਰੇ ਅੱਜ ਪਿੱਛਾ ਕੱਢਦੀ ਹੋਵੇ ਨਹੀਂ, ਬਿਲਕੁਲ। ਇਹਦੀ ਸਾਰੀ ਜ਼ਿੰਮੇਵਾਰੀ ਤੁਹਾਡੀ ਹੈ, ਸਾਰੀ ਜ਼ਿੰਮੇਵਾਰੀ ਗਾਰੰਟੀ ਆਪਣੇ ਘਰ ਦੀ ਹੈਗੀ। ਹਾਂਜੀ, ਇਹ ਸਾਡੇ ਕੋਲ ਬਕਾਇਦਾ ਸਬੂਤ ਹੈ ਕਿ ਥਣਾ ਦੇ ਵਿੱਚ ਕੋਈ ਗਿਲਟੀ ਹੋਈ, ਛੱਟਾ ਫੁਆਰ ਹੋਇਆ, ਮੱਝ ਪਿੱਛਾ ਕੱਢਦੀ ਹੋਵੇ ਤੇ ਜ਼ਿੰਮੇਵਾਰ ਤੁਸੀਂ ਜੀ। ਬਿਲਕੁਲ ਅਸੀਂ। ਤੇ ਸਦਾਮ ਬਾਈ ਕਿੰਨੀ ਡਿਮਾਂਡ ਕਰਦੇ ਜੇ ਜੱਫੇ ਨਹੀਂ ਮਾਰਨੇ? ਮੈਂ ਪਹਿਲੇ ਵੀ ਇਹ ਗੱਲ ਕੀਤੀ ਹੈ, ਠੀਕ ਹੈ, ਜਿੰਨੇ ਦਾ ਤੁਹਾਡਾ ਜਾਨਵਰ ਹੈ ਉਹਨੇ ਪੈਸੇ ਮੰਗਿਆ ਜੇ, ਜੇ ਤਾਂ ਵੇਚਣੀ ਹੈ ਤਾਂ ਇਹਦੀ ਮਾਂ ਤੇ ਅਸੀਂ ਵੇਚੀ ਸੀ 5.25 ਲੱਖ ਦੀ। ਅੱਛਾ ਜੀ, ਮਾਂ ਤੁਸੀਂ ਭਾਵੇਂ ਵੇਚਤੀ 6 ਲੱਖ। ਹਾਂਜੀ, ਲੇਕਿਨ ਗੱਲ ਇਹ ਆ ਕਿ ਹੁਣ ਮੌਸਮ ਨੂੰ ਮੱਦੇ ਨਜ਼ਰ ਰੱਖਦੇ ਹੋਏ ਮਾਈ ਸਾਡੀ ਵੀ ਉਨੇ ਦੀ ਸੀ। ਅੱਛਾ ਜੀ, ਲੇਕਿਨ ਹੁਣ ਆਪਾਂ 4,60,000 ਦੀ ਦੇ ਦਿਆਂਗੇ ਕਿਉਂਕਿ ਮੌਸਮ ਜਿਹੜਾ ਨਾ ਮੌਸਮ ਦੇ ਲਿਹਾਜ਼ ਨਾਲ। ਅੱਛਾ ਜੀ, 4,60,000 ਦੀ ਦੇ ਦਿਆਂਗੇ। 4,60,000 ਰੁਪਇਆ ਤੁਸੀਂ ਮੰਗਿਆ ਹੈ ਜੀ। ਸਦਾਮ ਬਾਈ ਫਾਈਨਲ ਕਿੰਨੇ ਦੀ ਦੇਣੀ ਹੈ ਤੇ ਤੁਸੀਂ ਮੰਗ ਲਿਆ 4,60,000? ਤੁਹਾਨੂੰ ਫਾਈਨਲ ਫਾਈਨਲ ਦੱਸਿਆ ਮੈਂ ਕੁਝ 6 ਜਾਂ 5 ਨਹੀਂ ਦੱਸਿਆ। ਸਦਾਮ ਬਾਈ ਇਹ ਫਾਈਨਲ ਆਪਾਂ ਕਿੰਨੇ ਦੀ ਦੇਣੀ? ਤੁਹਾਡਾ ਨਸੀਬ ਵਿਕਣਾ, ਬਿਲਕੁਲ ਨਸੀਬਾਂ ਨਾਲ ਤੁਹਾਡਾ ਸੌਦਾ ਹੋਣਾ, ਲੇਕਿਨ 4,60,000 ਰੁਪਇਆ ਜ਼ਿਆਦਾ ਹੈ, ਠੀਕ ਹੈ। ਕੁਛ ਪਿਆਰ ਮੁਹੱਬਤ ਕਰੋ ਔਰ ਖਸੂਸੀ ਪਿਆਰ ਮੁਹੱਬਤ ਕਰੋ, ਇਹ ਨਹੀਂ ਕਹਿਣਾ ਕਿ 5 ਛੱਡਤਾ, ਠੀਕ ਹੈ ਜੀ ਹੁਣ ਮੈਂ 55 ਤੋਂ ਕੱਢ ਨਹੀਂ ਦੇਣੀ। ਇੱਕ ਹੀ ਗੱਲ ਕਰ ਦਿਓ, ਫਾਈਨਲ ਗੱਲ ਕਰ ਦਿਓ ਕਿ ਫੈਸਲ ਬਾਈ ਇਸ ਤੋਂ ਘੱਟ ਮੈਂ 100 ਵੀ ਨਹੀਂ। ਮੈਂ ਭਾਈ ਜਾਨ ਗੁੰਜਾਇਸ਼ ਰੱਖੀ ਨਹੀਂ ਹੈ। ਪਹਿਲੀ ਜਿਹੜੀ ਗੱਲ ਇਹ ਆ, ਜੇ ਮੈਂ ਇਹਦਾ ਮੁੱਲ ਕਰਦਾ 5.5 ਲੱਖ ਜਾਂ 6 ਲੱਖ ਰੁਪਈਆ, ਤੁਹਾਨੂੰ ਛੱਡ ਵੀ ਦਿੰਦਾ ਮੈਂ 1,00,000 ਰੁਪਈਆ, ਮੈਨੂੰ ਕੋਈ ਫਰਕ ਨਹੀਂ ਸੀ ਪੈਣਾ, ਲੇਕਿਨ ਮੈਂ ਮੁੱਲ ਹੀ ਇੰਨਾ ਕੀਤਾ। ਉਹ ਗੱਲ ਤੁਹਾਡੀ ਬਿਲਕੁਲ ਠੀਕ ਹੈ, ਉਹ ਗੱਲ ਮੈਂ ਵੀ ਤੁਹਾਨੂੰ ਕੀਤੀ ਹੈ ਕਿ ਤੁਸੀਂ ਮੰਗਣ ਨੂੰ ਭਾਵੇਂ ਜਿੰਨੇ ਮਰਜ਼ੀ ਮੰਗ ਲਓ, ਲੇਕਿਨ ਸਾਨੂੰ ਫਾਈਨਲ ਗੱਲ ਕਰੋ ਕਿ ਫੈਸਲ ਬਾਈ ਇਹਦੇ ਤੋਂ ਆਪਾਂ 100 ਵੀ ਘੱਟ ਨਹੀਂ ਦੇਣੀ ਹੈਗੀ। 10,000 ਛੱਡ ਦਿਆਂਗੇ ਤੁਹਾਨੂੰ ਨਾ। ਅੱਛਾ ਜੀ, ਸਿਰਫ 10,000 ਰੁਪਈਆ, 4.5 ਲੱਖ ਤੋਂ ਆਪਾਂ ਘੱਟ ਦੇਣੀ ਨਹੀਂ। ਇਹ 4.5 ਲੱਖ ਫਾਈਨਲ ਹੈ? ਫਾਈਨਲ ਫਾਈਨਲ, ਇਹਦੇ ਵਿੱਚ ਬਿਲਕੁਲ ਗੁੰਜਾਇਸ਼ ਨਹੀਂ, ਕੋਈ ਗੁੰਜਾਇਸ਼ ਨਹੀਂ। 4,60 ਚ ਗੁੰਜਾਇਸ਼ ਕੋਈ ਨਹੀਂ, ਸੋ ਤੁਸੀਂ ਗਿਆ ਕਿਉਂਕਿ ਫਿਰ ਮੂੰਹ ਮੰਗੇ ਦੇਣੇ ਨਾ ਲੱਭਦੇ, 4,60 ਤੁਹਾਡੇ ਕੋਲ ਮੈਂ ਮੰਗ ਬੈਠਾ। ਅੱਛਾ ਜੀ, ਹਾਂ 4.5 ਲੱਖ ਦੀ ਫਾਈਨਲ ਦੇ, ਫਾਈਨਲ ਦੇਣੀ ਸੀਗੀ 4,60 ਦੀ, ਲੇਕਿਨ ਉਹ ਵੀ ਤੁਸੀਂ 10,000 ਛਡਾਇਆ, 4.5 ਲੱਖ ਦੀ ਆਪਾਂ ਫਾਈਨਲ ਤੁਹਾਨੂੰ ਦੇ ਦੇਣੀ। ਅੱਛਾ ਜੀ, ਇਹ ਤੁਸੀਂ ਮੈਂ ਕੁਛ ਮਾੜੀ ਤਾਰੀਫ ਕੀਤੀ ਤੁਹਾਡੇ ਜਾਨਵਰ ਦੀ, ਮੱਝ ਚੰਗੀ ਹੈ ਤੇ, ਲੇਕਿਨ ਤੁਸੀਂ ਉਹਨੂੰ ਵੇਖ ਕੇ ਤੇ ਨਹੀਂ ਆਖਿਆ ਵੀ ਇਹ ਹੋ ਰਿਹਾ ਕਿੰਨੇ ਮੰਗ? ਨਹੀਂ ਨਹੀਂ, ਜੇ ਉਹ ਮੌਸਮ ਹੁੰਦਾ ਤੇ ਮਾਈ ਸਾਡੀ 6 ਲੱਖ ਦੀ ਸੀ। ਅੱਛਾ ਜੀ, 4.5 ਦੀ ਫਾਈਨਲ ਦੇ, ਮੌਸਮ ਦੇ ਮੁਤਾਬਕ 4.5 ਲੱਖ ਦੀ ਆਪਾਂ ਦੇਣੀ। ਮੌਸਮ ਹੁੰਦਾ ਤੇ ਫਿਰ ਆਪਾਂ 5 ਦੀ 5.5 ਦੀ ਵੀ ਨਹੀਂ ਸੀ ਦੇਣੀ। ਅੱਛਾ, ਹਾਂਜੀ ਜਵਾਰ ਜਦੋਂ ਮੌਸਮ ਸੀ ਬਰਸਨ ਦਾ, ਬਰਸਨ ਪਾ ਲੈਣੀ ਇਹਨੂੰ। ਅੱਛਾ, ਕੋਈ ਖਾਲ ਵੰਡਾ ਬਿਲਕੁਲ ਨਹੀਂ ਪਾਇਆ, ਸਿਰਫ ਕੱਲੇ ਪੱਠੇ, ਸਿਰਫ ਕੱਲੇ ਪੱਠਿਆਂ ਦਾ ਆਪਾਂ 16 ਲੀਟਰ ਚੋਂਦੇ ਰਹੇ, ਦੋ ਥਾਣੇ ਅਗਲੇ ਬੱਚੇ ਨੂੰ ਛੱਡ ਕੇ, ਸਿਰਫ ਦੋ ਥਾਣਾਂ ਦੇ ਵਿੱਚ, ਦੋ ਥਾਣਾਂ ਪਿਛਲਿਆਂ ਦੇ ਵਿੱਚ 16 ਲੀਟਰ। ਅੱਛਾ, ਔਰ ਆਪਣੀ ਮੱਝ ਕੋਈ ਵੀਰ ਭਰਾ ਲੈ ਜਾਵੇ
ਉੱਥੇ ਜਾ ਕੇ ਦੁੱਧ ਦੇ ਨਾ ਕਰੇ 20-22 ਲੀਟਰ ਆਪਦੇ ਪੈਸੇ ਲਾ ਜਾਵੇ ਮਹੀਨੇ ਬਾਅਦ ਮੱਝ ਆਪਣੀ ਆਪ ਨੂੰ 20-22 ਨੂੰ ਛੱਡੋ 18 ਨੂੰ ਵੀ ਛੱਡੋ 16 ਵੀ ਕਰੇ ਫਿਰ ਵੀ ਸਾਨੂੰ ਆਪ ਨਹੀਂ 16 ਤੇ ਕਰੇਗੀ ਨਾ 16 ਤੁਸੀਂ ਚਾਹੁੰਦੇ ਰਹਿ ਜੇ ਪਿਛਲੇ ਸੂਆ ਪਹਿਲਾ ਸੂਆ ਤੁਸੀਂ ਪੀਤਾ ਕਰ ਬਿਲਕੁਲ ਅਗਰ 16-20 ਕਰਦੀ ਸਾਨੂੰ ਆਮ ਹੀ ਨੇ ਮੈਂ ਇਹ ਗੱਲ ਕਰ ਰਿਹਾ ਅਗਰ 16 ਨਹੀਂ ਕਰਦੀ ਤੇ ਮੱਝ ਫਿਰ ਤੁਸੀਂ ਕਹਿੰਦੇ ਜੀ ਕਿ ਭਾਈ ਸਾਡੇ ਕਿੱਲੇ ਤੇ ਬੰਦਾ ਲੈ ਜਾਵੇ ਅਗਰ 16 ਨਹੀਂ ਤੇ ਫਿਰ ਤੁਸੀਂ 20-22 ਨੂੰ ਛੱਡੋ ਬਿਲਕੁਲ 16 ਹੀ ਕਰੇ ਤੇ ਸਾਨੂੰ ਆਮ ਨਹੀਂ ਆਪਾਂ ਇਹਨੂੰ ਇਵੇਂ ਕਰਦੇ ਹਾਂ ਆਪਣੇ ਸਹੀ ਵੱਲ ਲੱਗਦਾ ਮੇਲਾ ਅੱਛਾ ਜੀ 1.5 ਮਹੀਨੇ ਬਾਅਦ ਮੇਲਾ ਵਾ ਆਪਾਂ ਉੱਥੇ ਵੀ ਇਹਨੂੰ ਚੋਣਾ ਵਾ ਪਿਛਲੀ ਵਾਰੀ ਜਿਹੜਾ ਨਾ ਨਹੀਂ ਚੋਈ ਲੇਕਿਨ ਇਸ ਵਾਰੀ ਆਪਣਾ ਇਰਾਦਾ ਹੈ ਉੱਥੇ ਚੋਣਾ ਉੱਥੇ ਇਸ ਲਈ ਚੋਣਾ ਵਾ ਕਿ ਉੱਥੇ ਪਿਛਲੀ ਵਾਰੀ ਇੱਕ ਮੱਝ ਵਧੀ ਸੀ ਸਿਰਫ 16 ਲੀਟਰ ਤੋਂ 16.5 ਲੀਟਰ ਉਸ ਮੱਝ ਦਾ ਹੋਇਆ ਮੈਂ ਕਿਹਾ ਸਾਡੀ ਵੀ ਦਿੰਦੇ ਜੇ ਸਾਨੂੰ ਪਤਾ ਹੁੰਦਾ ਤਾਂ ਅਸੀਂ ਇਹਨੂੰ ਲੈ ਜਾਂਦੇ ਅੱਛਾ ਲੇਕਿਨ ਇਸ ਵਾਰੀ ਸਾਨੂੰ ਉਮੀਦ ਹੈ 20-22 ਲੀਟਰ ਕਰੇਗੀ ਉੱਥੇ ਆਉਣੀਆਂ 16-16 ਵਾਲੀਆਂ ਲੇਕਿਨ ਆਪਣੀ 20-22 ਕੀਤਾ ਆਪਣੀ ਮੱਝ ਵਧੇਗੀ ਉੱਥੇ ਉੱਥੇ ਵੀ ਜਾਣ ਦਾ ਆਪਣਾ ਇਰਾਦਾ ਹੈ ਤੁਹਾਡੀ ਚੀਜ਼ ਹੈ ਤੁਸੀਂ ਇੱਕ ਸੂਆ ਪੀਤਾ ਵੀ ਹੈ ਤੁਸੀਂ ਬਿਹਤਰ ਸਮਝਦੇ ਹੋ ਬਿਲਕੁਲ ਤੇ ਬਾਕੀ ਚਲੋ ਠੀਕ ਹੈ ਮੰਨ ਲੈਂਦੇ ਤੁਹਾਡੀ ਵੀ ਗੱਲ ਲੇਕਿਨ ਸਾਨੂੰ 16-20 ਆ ਮਹੀਨੇ ਅਗਰ ਐਤਕੀ ਵੀ 16 ਕਰ ਦੇਣਾ ਇਨਸ਼ਾਅੱਲਾ ਦੇਗੀ 16 ਲੀਟਰ ਸਦਾਮ ਬਈ ਬਹੁਤ ਦੁੱਧ ਦੇ ਜਿਹੜੀ ਮੱਝ 12-14 ਕਰਦੀ ਹੈ ਨਾ ਉਹ ਵੀ ਲੱਖ ਹੁੰਦਾ ਹੈ ਕਿਉਂਕਿ ਮੱਝ ਦਾ ਜਿਹੜਾ ਦੁੱਧ ਹੈ ਨਾ ਉਹ 18 ਕੋਈ 100 ਚੋਂ ਇੱਕ ਮੱਝ ਜਿਹੜੀ 18 ਲੀਟਰ ਕਰਦੀ ਹੈ ਐਵੇਂ ਛੱਡਣ ਨੂੰ ਤਾਂ ਜਿਵੇਂ ਮਰਜ਼ੀ ਬੰਦਾ ਛੱਡੀ ਜਾਵੇ ਕਿ ਬਾਈ ਜਾਨ ਇਹ 25 ਲੀਟਰ ਕਰੇਗੀ ਅਤੇ 26 ਲੀਟਰ ਕਰੇਗੀ ਗਲਤ ਗੱਲ ਹੈ ਗਾਂ ਕੋਈ ਨਹੀਂ ਦੀ ਬਿਲਕੁਲ ਗਾਵਾਂ ਕਰਦੀਆਂ ਨੇ ਦੂਸਰਾ ਸੂਆ ਸੁਣਾ ਹੈ 12-14 ਦਿਨ ਲੈ ਜਾਗੀ ਸੂਨ ਚ ਲੈਂਦੀ ਹਾਲੇ 22 ਤਰੀਕ ਨੂੰ ਕਹਿ ਰਹੇ ਨੇ ਕਿ ਦਿਨ ਪੂਰੇ ਹੋਣੇ ਨੇ ਉਸ ਉੱਤੇ 5 ਦਿਨ ਲੈ ਜਾਵੇ 10 ਦਿਨ ਲੈ ਜਾਵੇ ਅੱਲਾ ਬਿਹਤਰ ਜਾਣਦਾ ਹੈ 22 ਤਰੀਕ ਨੂੰ ਲੇਕਿਨ ਦਿਨ ਪੂਰੇ ਹੋ ਰਹੇ ਨੇ ਦੂਸਰਾ ਸੂਆ ਇਹਨੇ ਸੁਣਾ ਪਹਿਲੇ ਸੂਏ 16 ਲੀਟਰ ਮਾਲਕ ਕਹਿ ਰਹੇ ਨੇ ਕਿ ਕਰਦੀ ਰਹੀਏ 4,60,000 ਰੁਪਇਆ ਮੰਗਿਆ ਉਹਨਾਂ ਨੇ 4.5 ਲੱਖ ਦੀ ਫਾਈਨਲ ਦੇਣਗੇ ਅਗਰ ਸਾਡੇ ਕਿਸੇ ਵੀਰ ਭਰਾ ਨੇ ਮੱਝ ਖਰੀਦਣੀ ਹੈ ਸਾਡਾ ਰਾਬਤਾ ਨੰਬਰ ਹੈ 0311-6515-132 ਇਸੇ ਨੰਬਰ 'ਤੇ ਹੀ ਸਾਡੀ ਵਟਸਐਪ ਬਣੀ ਹੈ ਅਗਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਪਸੰਦ ਆਏ ਸਾਡੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਸਾਨੂੰ ਅੱਛੇ ਅੱਛੇ ਕਮੈਂਟਸ ਕਰੋ ਅਗਰ ਸਾਡੇ ਕੋਲੋਂ ਕੋਈ ਗਲਤੀ ਹੋ ਜਾਏ ਵੀਡੀਓ ਦੇ ਦੌਰਾਨ ਉਹਦੀ ਅਸੀਂ ਮਾਜ਼ਰਤ ਕਰਨੀ ਹੈ ਵੀਰਾਂ ਅੱਗੇ ਜ਼ਿੰਦਗੀ ਰੀ ਤੇ ਮਿਲਾਂਗੇ ਇੱਕ ਨਈ ਵੀਡੀਓ ਦੇ ਨਾਲ ਆਪਣੇ ਮੇਜ਼ਬਾਨ ਫੈਸਲ ਜੋਈਆ ਨੂੰ ਦਿਓ ਇਜਾਜ਼ਤ ਅੱਲਾ ਹਾਫਿਜ਼।